मेरे को पता है कितने फोन आए उसके बाद, उपासना जी का फोन आया कि नहीं थैंक यू कविता मेरी लाज तू रख लियो। नहीं गल तुहाडी बिल्कुल ठीक है, सानूं स्ट्रेस बहुत ज़्यादा हुंदी है जदों प्रमोशन इस लैवल ते कर दिंदे आं असीं तां लोकां दी एक्सपेक्टेशन बहुत हाई हो जांदी है, उदों सानूं टेंशन हुंदी है भी की असीं उहनां दी एक्सपेक्टेशन ते खरे उतर पावांगे, पर अज लोगों का प्यार देख के लोगों का रिस्पोंस देख के भी एक एक डायलॉग से किमें लोग इंजॉय करते सी ते अच्छा लगे भी लोग फिल्म पसंद कर रहे हैं। एक्चुअली मैं थोड़ा सा टेंशन में थी क्योंकि मेरा रोल बहुत नॉटी है, तो मुझे ये डर था कि कहीं ज़्यादा ही नॉटी ना लग जाए, लेकिन आप लोगों का रिएक्शन देख के और फिल्म भी देख के सो ग्रेटफुल दैट इट्स लुकिंग। बड़े शांत होके उन्होंने पूरी कंसंट्रेशन उन्होंने पूरी फिल्म देखी, सिक्योरिटी वाले भी नाल बराबर बैठे सारा ओके। इंट्रोड्यूसिंग द कैप्टन ऑफ द शिप समीप कांत। समीप कांत जी जी आप इंग्लैंड तो लेके आए जी, एक गोरा स्पेन तो आए जी। कोई मैं लगता भी देख तो सक्सेसफुल हो गया, आज दिन बाद देख के लग गया। देखो मैं रिस्पॉन्स देखे तो वधिया फील हुंदा ही 100%। पहला तो कल्ले देखी सी या चार पांच जाने ने देखी सी, आज सारे च बैठ के देखी, बहुत इंजॉय किया। देखो जी लोकेश मैं पहले भी कहना कि कैरियन जट्टा एक ऐसा फ्रेंचाइज है जिहड़ा लोकेशन सेंट्रिक नहीं है, हासा होना चाहिए, भावे रशिया शूट करो भावे मून शूट करो जिथे जाके मर्जी करो हासा होना चाहिए। वो तो जी वो तो ऑडियंस दसूगी जी, जब पहली बनी सी उदो जब चली तो डिसाइड होया कि सैकेंड बनूगी, सैकेंड चली तो पता लग गया थर्ड बनूगी, हूँ तो ऑडियंस दे जो फिल्म एक्सैप्ट होंगी आ लोग पसंद करते हैं तो फॉर श्योर वाई नॉट चार भी हो। देखो 100% मोर पार्क बनूंगे। थैंक यू थैंक यू ਤੁਹਾਡੀ ਬਹੁਤ ਜ਼ਿੰਮੇਵਾਰੀ ਸੀ ਕਿ ਤੁਹਾਡੇ ਉੱਪਰ ਵੀ ਬਹੁਤ ਹਾਂਜੀ ਹਾਂਜੀ ਹੈ ਨਾ, ਬਹੁਤ ਜ਼ਿਆਦਾ ਸਿਨੇਮਾ 'ਚ ਲੱਗ ਰਿਹਾ ਨਵੇਂ ਰਿਕਾਰਡ ਬਣਨਗੇ, ਸਿਨੇਮਾ 'ਚ ਜਦ ਦੇਖ ਰਹੇ ਸੀਗੇ ਮੂਵੀ ਉਹਦਾ ਲੱਗ ਰਿਹਾ ਕਿ ਹਾਂ ਜਿੰਨੀ ਡਿਸਟ੍ਰਿਬਿਊਟ ਕਰੀਆ ਫਾਇਦਾ ਹੋਣ ਵਾਲਾ। ਯੈਸ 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 ਸੋ ਮੈਨੂੰ ਲੱਗਦਾ ਪੰਜਾਬੀ ਫਿਲਮਾਂ ਡਿਜ਼ਰਵ ਕਰਦੀਆਂ ਨੇ ਉੱਥੇ ਉੱਥੇ ਜਾਣਾ ਜਿੱਥੇ ਸਿਰਫ ਹਿੰਦੀ ਫਿਲਮਸ ਲੱਗਦੀਆਂ ਨੇ, ਸੋ ਅਸੀਂ ਇਹਨੂੰ ਵਰਲਡ 'ਚ 30 ਕੰਟਰੀਜ਼ ਦੇ ਅੰਦਰ ਫਿਲਮ ਰਿਲੀਜ਼ ਕਰ ਰਿਹਾ, ਇੰਡੀਆ ਦੇ ਅੰਦਰ ਅਰਾਊਂਡ 400 ਸਿਟੀਜ਼ 'ਚ ਫਿਲਮ ਲੱਗ ਰਹੀ ਹੈ, ਮਤਲਬ ਇਹ ਪੈਨ ਇੰਡੀਆ ਫਿਲਮ ਲੱਗ ਰਹੀ ਹੈ ਜੀ, ਔਰ ਮੈਨੂੰ ਲੱਗਦਾ ਕਿ ਅੱਜ ਤੱਕ ਦੀ ਵਾਈਡੈਸਟ ਰਿਲੀਜ਼ ਐਵਰ ਹੈ ਔਰ ਬਾਕਸ ਆਫਿਸ ਵੀ ਸਭ ਤੋਂ ਵੱਡਾ ਇਸ ਫਿਲਮ ਦਾ ਆਉਣ ਵਾਲਾ ਹੈ। ਥੈਂਕ ਯੂ ਸੋ ਮਚ ਮੀਡੀਆ ਦਾ। ਪਹਿਲਾ ਪ੍ਰੋਡਕਟ ਜਿਹੜਾ ਬਣਿਆ ਸੀ ਉਹ ਸਿਰਫ ਵਨ ਐਂਡ ਓਨਲੀ ਸਮੀਪ ਕਾਂਗ ਜੀ ਨੇ ਆ ਕੇ ਮੈਨੂੰ ਜੋ ਪੇਸ਼ ਕੀਤਾ, ਇਹਨਾਂ ਦੀ ਬਸ ਪ੍ਰੈਜੈਂਟੇਸ਼ਨ ਕਾਮ ਜਾਮ, ਉਸ ਤੋਂ ਬਾਅਦ ਘੁੱਗੀ ਭਾਈ ਦਾ ਪ੍ਰੈਸ਼ਰ, ਸੋ ਉਹਦੇ ਹੀ ਬੂਟੇ ਨੂੰ ਬਸ ਅਸੀਂ ਹੁਣ ਪਾਣੀ ਪਾ ਰਹੇ ਹਾਂ, ਸੋ ਐਵਰੀਥਿੰਗ ਆਲ ਕ੍ਰੈਡਿਟ ਗੋਜ਼ ਟੂ ਸਮੀਪ ਕਾਂਗ। मैनू एक गल कही कहते भी मैनू लगता भी एक करेक्शन दसदा जिदा का रोल बिनू भाई कर रहा जो शहर होटल फड़ रहा कदलिया बन रहा ये वो
ਪਤਾ ਨਹੀਂ ਕਿਉਂ ਉਹਨਾਂ ਨੇ ਜ਼ਿਆਦਾ ਟਾਈਮ ਜਿਵੇਂ ਉਹਨਾਂ ਨੂੰ ਪਤਾ ਇਹਦੇ ਬਾਰੇ ਕੋਈ ਇੰਟਰਨਲ ਲਿਖਣਾ ਜਾਂ ਸ਼ਾਇਦ ਪਰ ਇੱਕ ਗੱਲ ਦੱਸਾਂ ਭਾਈ ਰਿਵਿਊ ਮੈਂ ਹੁਣੇ ਕਰਕੇ ਆ ਸਭ ਤੋਂ ਵੱਧ ਲੋਕਾਂ ਨੇ ਬੀਨੂ ਬਾਈ ਬਾਰੇ ਬੋਲਿਆ ਹਾਂ ਹਾਂ ਬੀਨੂ ਬਾਈ ਬਾਰੇ ਤਾਲੀਆਂ ਹੋਣ ਚਾਹੀਦੀਆਂ ਦੇਖੋ ਮੈਂ ਤੁਹਾਨੂੰ ਦੱਸਾਂ ਪਹਿਲੀ ਕੈਰੀ ਆਨ ਜੱਟਾਂ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਸੀ ਗੰਦੀ ਔਲਾਦ ਨਾ ਮਜਾਣਾ ਸਵਾਦ ਉਹ ਕੁੱਕੀ ਭਾਈ ਦਾ ਡਾਇਲੋਗ ਹੈ ਸਾਡਾ ਕੁੱਤਾ ਕੁੱਤਾ ਤੁਹਾਡਾ ਕੁੱਤਾ ਟੌਮੀ ਇਹ ਉਹ ਇਦਾਂ ਦੀਆਂ ਡਾਇਲੋਗ ਚੀਜ਼ਾਂ ਹਿੱਟ ਹੋਈਆਂ ਬੀਨੂ ਬਾਈ ਦਾ ਹੱਥ ਵੀ ਹਿੱਟ ਸੀ और कैरी ऑन जट्टा पहली फिल्म है तुम्हें पता थोड़े करके पहली फिल्म है जी इन्नी स्प्रेड हुई इन्नी दब के प्रमोशन हो थोड़े करके लोगों तक समझ आया थोड़े नाते गाड़ी है करी पर मैं सच्ची कह रहा हूं पिछले काफी टाइम तो मैं देखा जिन्नी सपोर्ट मीडिया ने दी है पंजाबी सिनेमे नूं सच्ची तुसी इन्ना चक्या मीडिया नूं मीडिया ने मतलब नेरी लिया दी है अज जिथे खोलदे आ कैरी ऑन जट्टा थ्री कैरी ऑन जट्टा थ्री सो ये एक देखो फिल्म चंगी होना एक अलग गल एक प्रमोशन होना अलग गल घर घर असी भावें जिन्ना मर्जी जोर लाया जो तुम सपोर्ट ही ना करते हो गल नहीं बनी सो तुहाडा बहुत बहुत थैंक यू लव यू खास तौर के उत्ते थैंक्स मैं जो उन्होंने इनविटेशन भी दिता मैंने उन्होंने मैसेज लिख के भेजे कहते ये नहीं आवे तक कि आवे भी जरूर आवे पूरी टीम को मुबारक है ना जी करमजीत भाई कह रहा जरा जी करमजीत भाई मैंने तो लगता भी इदा का आर्टिस्ट आ भी उन्होंने या तो बच्चा बना लो तुम कॉलेज वाला मुंडा बना लो बाबा बना लो हलवाई बना लो कुछ भी बना लो कि ब्लैसिंग वाली गल पोला है करमजीत करमजीत भाई बी एन भाजी सो जो आर्टिस्ट उसे नहीं है नासर चनौटी जी सो सारे मिस किया बैठ के भी कहा कहते यार कि मैं चाहना वा भी अगली फिल्म ना आप बनाईए कहते फिल्म सिटी वाला काम खिंच देना कहते जिहड़ियां भी जरूरतां तुहानूं चाहीदियां ने कहते आपां असीं खिंचिया भी काम कहते आके एक बारी मिलो असीं हुण रिलीज़ तों बाद जावांगे एक दिन कहते मैनूं दसो की चीज़ां चाहीदियां सारियां रिक्वायरमेंटां पूरियां करांगे और मैं सच्ची कहना जे फिल्म सिटी इत्थे बन जाए सानू शूटिंग करन च भी बहुत सौख आ और फिल्मां भी वधिया बन गईआं और डेफिनेटली जिहड़ा रेवन्यू सारा जिन्ना खर्चा वर्चा हुंदा उह पंजाब च होऊगा लोकां नूं कम मिलेगा बहुत चीज़ां वधिया होंदियां ने सब तों खुशी दी गल साडे डिस्ट्रीब्यूटर साहब ने अज्ज दस्सी आ कि इह फिल्म पाकिस्तान दे विच वी रिलीज़ होई क्या बात है सेम डेट नूं क्या बात है क्या बात है और सानी साहब लई इक वार जबरदस्त ताड़ियां ला दो इन्हां ने जदों कैरी ऑन जट्टा मैं गल शुरू असीं करनी सी मैनूं उदों इह गल कही कहिंदे भाजी फिल्म बनाउणी आ थोड़ी जिम्मेवारी आ कहिंदे इहो जी फिल्म रिलीज़ करूँगा पंजाबी इहो जी फिल्म रिलीज़ नहीं हुई अज्ज 35 कंट्री टच करते इन्हां ने जी सो हिस्टरी है भी और जिन्ने शो इस फिल्म दे पंजाबी फिल्म दे इत्थे पहली बारी अपने इंडिया दे विच लग रहे ने अज तक कदे किसी फिल्म दे नहीं लगे और बाहरलियां कंट्रियां च भी मेरे तक किसी दे भी नहीं लगे जी नेड़े तड़े भी नहीं गए सो एडे बड़े रिकॉर्ड कैम कीते ने जी रिलीज़ दे भी सो थैंक्स टू सानी साहब राइट मोर भाजी कल कैरी ऑन जट्टा टीम इन्ने बिजी शेड्यूल तो प्रमोशन दे विच लुधियाना पहुंची
ਤੁਹਾਨੂੰ ਕਿਵੇਂ ਦਾ ਫੀਲ ਹੋਇਆ ਤੇ ਮੂਵੀ ਉੱਪਰ ਕੀ ਵਿਚਾਰ ਕਰਨੇ ਸੇਵਾ ਕਰਨ ਪਹੁੰਚੇ ਇੰਨੇ ਬਿਜ਼ੀ ਸ਼ੈਡਿਊਲ ਦੇ ਵਿੱਚ ਗਿੱਪੀ ਵੀਰ ਨੇ ਕਦੀ ਮੈਨੂੰ ਪ੍ਰਮੋਸ਼ਨ ਦਾ ਅਫੇਅਰ ਨਹੀਂ ਕੀਤਾ ਪਰ ਉਹ ਵਿਜ਼ਿਟ ਦੇ ਘਬਾਨਾ ਬਣ ਗਿਆ ਕਿ ਭਾਈ ਲੁਧਿਆਣੇ ਆਏ ਸੀ ਇਹ ਫਿਲਮ ਮੈਂ ਦੱਸਦਾ ਮੈਂ ਅਨਮੋਲ ਨੂੰ ਬਹੁਤ ਵਾਰੀ ਕਿਹਾ ਮੈਂ ਕਿਹਾ ਇਹਨੇ ਮੈਨੂੰ ਨਹੀਂ ਕਿਹਾ ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਅਸੀਂ ਆਉਣਾ ਮੈਂ ਕਿਹਾ ਆਉਣਾ ਅੱਛਾ ਕਦੇ ਕਦਾਈ ਕੋਈ ਛੋਟੀ ਮੋਟੀ ਸੇਵਾ ਸਾਡੇ ਖਾਤੇ ਲੱਗਦੀ ਆ ਉਹ ਅਸੀਂ ਹਮੇਸ਼ਾ ਕਰਦੇ ਰਹਿੰਦੇ ਹਾਂ ਕਿਸੇ ਪਾਸੇ ਵੀ ਹੋਵੇ ਬਟ ਆਉਣ ਮੇਰਾ ਆਉਣ ਦਾ ਵਾਅਦਾ ਸੀ ਮੈਂ ਕਿਹਾ ਵੀ ਮੈਂ ਉੱਥੇ ਜਾ ਕੇ ਆਊਂਗਾ ਕਿਉਂਕਿ ਇਹਦੀ ਆਪਦੀ ਸੋਚ ਸੀ ਕਹਿੰਦਾ ਤੁਸੀਂ ਆਓਗੇ ਨਾ ਲੋਕਾਂ ਨੂੰ ਅਵੇਅਰਨੈਸ ਮਿਲਦੀ ਆ ਉਹ ਚੀਜ਼ ਦੀ ਰੀਚ ਵੱਧਦੀ ਆ ਮੇਰਾ ਆਪਦਾ ਸੀ ਅੱਛਾ ਪ੍ਰਮੋਸ਼ਨ ਇੱਕ ਬਹਾਨਾ ਬਣਿਆ ਉੱਥੇ ਬਿਲਕੁਲ ਨਹੀਂ ਸੀ ਅਸੀਂ ਸੈਪਰੇਟ ਗਏ ਹਾਂ ਉੱਥੇ ਔਰ ਅਸੀਂ ਉਹਨੂੰ ਪ੍ਰਮੋਸ਼ਨ ਨਾਲ ਕੋਈ ਜੋੜਿਆ ਵੀ ਨਹੀਂਗਾ ਅਸੀਂ ਆਪਣਾ ਕੋਈ ਮੀਡੀਆ ਵੀ ਨਹੀਂ ਸੀ ਲੈ ਕੇ ਗਏ ਉਹ ਇਹਨਾਂ ਨੇ ਆਪ ਜਿਹੜੀ ਕਲਿੱਪ ਪਾਈ ਆ ਉਹੀ ਆ ਬਟ ਸਾਨੂੰ ਜੈਨੂਅਨਲੀ ਆ ਕੇ ਉਸ ਦਿਨ ਮੈਂ ਇਹ ਗੱਲ ਕਹਿੰਦਾ ਕਿ ਪਹਿਲਾਂ ਅਸੀਂ ਇਹਨੂੰ ਕਹਿੰਦੇ ਸੀ ਕਿ ਯਾਰ ਇਹ ਚੰਗਾ ਕੰਮ ਕਰਦਾ ਇਹ ਚੰਗਾ ਕੰਮ ਕਰਦਾ ਕਿਸੇ ਜਗ੍ਹਾ ਦੇ ਉੱਤੇ ਬੋਲਣਾ ਕਿਸੇ ਬਾਰੇ ਲਿਖਣਾ ਉਹ ਬੜਾ ਸੌਖਾ ਹੁੰਦਾ ਵਾ ਬਟ ਜਦੋਂ ਤੁਸੀਂ ਉੱਥੇ ਜਾ ਕੇ ਦੇਖਦੇ ਹੋ ਨਾ ਭਾਈ ਅਸੀਂ ਤਾਂ ਰੋ ਪਏ ਸੀ ਮੈਂ ਤਾਂ ਬੈਠ ਨਹੀਂ ਸੀ ਹੁੰਦਾ ਮੈਂ ਉੱਥੋਂ ਨਿਕਲਿਆ ਉਸ ਤੋਂ ਬਾਅਦ ਸਾਡਾ ਸ਼ੋਅ ਸੀ ਸਟੇਜ ਤੇ ਜਾਣਾ ਸੀ ਮੈਂ ਭਾਨੇ ਨੂੰ ਕਿਹਾ ਮੈਂ ਕਿਹਾ ਭਾਨੇ ਮੇਰਾ ਮਾਹੌਲ ਨਹੀਂ ਯਾਰ ਸਟੇਜ ਤੇ ਜਾਣਾ ਮੈਂ ਕਿਹਾ ਮੇਰੇ ਦਿਮਾਗ 'ਚ ਘੁੰਮਦੀਆਂ ਉਹ ਚੀਜ਼ਾਂ ਸੋ ਇਹਦੇ ਲਈ ਇੱਕ ਜ਼ੋਰਦਾਰ ਤਾੜੀ ਆ ਇੰਨਾ ਵਧੀਆ ਕੰਮ ਕਰਦਾ ਮੁੰਡਾ ਮੈਂ ਦੱਸ ਨਹੀਂ ਸਕਦਾ ਹੈਗਾ ਸੋ ਪਲੀਜ਼ ਜ਼ਰੂਰ ਸਪੋਰਟ ਕਰੋ ਆਪਾਂ ਬਿਨਾਂ ਦੇਖੇ ਤੋਂ ਕੋਈ ਆਪਣਾ ਉਹ ਅੰਦਾਜ਼ਾ ਨਾ ਲਾਈਏ ਅਖੀਰ ਦੇ ਵਿੱਚ ਭਾਜੀ ਇੱਕ ਨਾ ਗੱਲ ਆਊਟ ਆਫ ਸਿਲੇਬਸ ਆ ਇੰਟਰਵਿਊ ਕਰਨ ਦਾ ਮੌਕਾ ਨਹੀਂ ਮਿਲਿਆ ਸਮੇਂ ਦੀ ਪਾਬੰਦੀ ਕਰਕੇ ਇੰਟਰਵਿਊ ਸਵਾਲਾਂ ਤੁਸੀਂ ਹਮੇਸ਼ਾ ਸਾਡਾ ਮਾਣ ਵਧਾਇਆ ਅਸੀਂ ਫੀਡ ਦੇ ਵਿੱਚ ਵੇਖਿਆ ਹੈ ਟਵਿੱਟਰ ਦੇ ਵਿੱਚ ਅੱਲੂ ਵਰਗੇ ਸਾਹਿਬ ਨਾਲ ਤੁਸੀਂ ਤੁਹਾਡੀਆਂ ਬਹੁਤ ਗੱਲਾਂ ਹੁੰਦੀਆਂ ਨੇ ਮਤਲਬ ਤੁਹਾਡੇ ਰੀਚ ਵਿੱਚ ਉਹ ਕਰਦੇ ਨੇ ਤੁਸੀਂ ਉਹਦੇ ਕਰਦੇ ਹੋ ਔਰ ਕੋਲੈਬੋਰੇਸ਼ਨ ਦੇ ਵੀ ਤੁਹਾਡੇ ਫੈਨਸ ਲਗਾ ਰਹੇ ਸੀ ਅੰਦਾਜ਼ਾ ਉਹ ਮੈਂ ਚਾਹੁੰਦਾ ਕਿ ਤੁਸੀਂ ਜਾਂਦੇ ਜਾਂਦੇ ਨਹੀਂ ਕੁਛ ਨਹੀਂ ਉਹਨਾਂ ਨਾਲ ਹਲੇ ਤਾਂ ਬਸ ਸਿਰਫ ਵੈਸੇ ਹੀ ਫਰੈਂਡਸ਼ਿਪ ਨੂੰ ਗੱਲਬਾਤ ਹੀ ਹੈ ਜੀ ਹਲੇ ਉਹਦਾ ਕੋਈ ਨਹੀਂ ਜਿਵੇਂ ਆਮਿਰ ਭਾਜੀ ਨਾਲ ਵੀ ਲੋਕੀ ਕਹਿ ਲੈਂਦੇ ਆ ਵੀ ਉਹ ਛੇਤੀ ਕਰਨਗੇ ਕੁਛ ਹਲੇ ਉੱਧਰ ਵੀ ਕੁਛ ਨਹੀਂ ਹੈ ਸੋ ਐਜ਼ ਏ ਫਰੈਂਡ ਹੀ ਜਿਹਨਾਂ ਨਾਲ ਗੱਲ ਆ ਉਹ ਹੈਗੀ ਔਰ ਕੁਛ ਨਾ ਕੁਛ ਕਰਾਂਗੇ ਵੱਡਾ ਪਰ ਕਰਾਂਗੇ ਪੰਜਾਬੀ ਜੀ ਬੇਸ਼ੱਕ ਪਰ ਪਰ ਬਹੁਤ ਠੀਕ ਗੱਲ ਆ ਜੀ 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 ਕਰੋ ਸੋਰੀ ਮਾਫੀ ਨਹੀਂ ਨਹੀਂ ਕੋਈ ਗੱਲ ਨਹੀਂ ਬਿੰਦੂ ਭਾਈ ਖੜਿਆ ਨਾ ਬਿੰਦੂ ਭਾਈ ਕਹਿੰਦਾ ਦੀਪ ਭਾਈ ਨੇ ਵਾਅਦੇ ਬਹੁਤ ਕੀਤੇ ਸੀਗੇ ਕੁਝ ਕੁੱਤੇ ਹੋ ਗਏ ਕੁਝ ਪੂਰੇ ਨਹੀਂ ਹੋਏ ਭਾਈ ਨਹੀਂ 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 ਹੁਣ ਆਲਮੋਸਟ ਪੂਰੇ ਹੋ ਗਏ ਵਾਅਦਾ ਹੋਰ ਕੀਤਾ ਹੋਇਆ ਉਹ ਫਿਲਮ ਹੁਣ ਜਦੋਂ ਚੱਲ ਪਈ ਤਾਂ ਉਸ ਤੋਂ ਬਾਅਦ ਪੂਰਾ ਕਰਨਾ ਭਾਈ ਅੱਛਾ ਉਹ ਮੈਂ ਕਿਹਾ ਇੱਕ ਵਾਅਦਾ ਹੋਰ ਕੀਤਾ ਉਹ ਤੋਂ ਬਾਅਦ ਪੂਰਾ ਕਰਨਾ ਚੱਲਣ ਤੋਂ ਬਾਅਦ ਉਹ ਇਹਨਾਂ ਨੇ ਕਾਲੀ ਕਾਲੀ ਦੇ ਵਿੱਚ ਮੇਤੋਂ ਇੰਨੀਆਂ ਚੀਜ਼ਾਂ ਲਿਖਾ ਲਈਆਂ ਬਿੰਨੂ ਭਾਈ ਤੇ ਸੋਨਮ ਨੇ ਤਾਂ ਮੇਤੋਂ ਪੰਜ ਸੱਤ ਜਗ੍ਹਾ ਤੇ ਅੰਗੂਠੇ ਵੀ ਲਵਾ ਲਏ ਆਪ ਜਾਏਗਾ ਰਹੇ ਕਹੀਂ ਨਹੀਂ ਬਾਅਦ ਵਿੱਚ ਜਿਹੜਾ ਕਲੋਜ਼ ਐਗਰੀਮੈਂਟ ਹੋਇਆ ਸੀ ਭਾਈ ਪਤਾ ਕਰਾ ਕੇ ਤੁਹਾਡਾ ਸਾਰਾ ਦਾ ਬਹੁਤ ਬਹੁਤ ਧੰਨਵਾਦ ਹੁਣ ਸਾਡੀ ਫਿਲਮ ਨੂੰ ਤੁਸੀਂ ਦੇਖ ਹੀ ਲਈਏ ਤੁਹਾਨੂੰ ਨੇ ਵਧੀਆ ਲੱਗੀ ਕਰੀ ਸਪਰੈਡ ਕਰ ਦਿਓ ਚੱਕ ਦਿਓ ਫਟੇ ਆਪਣੇ ਆਪੇ ਰਿਵਿਊ ਹਾਲਾ ਵਾਲਾ ਕਰਾ ਦਿਓ ਫਿਰ ਸਾਰਿਆਂ ਲਈ ਤਾੜੀਆਂ ਬਸ ਮਾਰੇ ਪਰ ਤੁਹਾਡੇ ਵੀ ਤਾਂ ਵਾਦੀਆਂ ਤੁਹਾਡੇ ਲਈ ਤਾਂ ਹਮਬਲ ਹਮਬਲ ਦਾ ਸੁਪਨਾ ਪੰਜਾਬੀ ਵਾਹਿਗੁਰੂ ਵਾਹਿਗੁਰੂ ਥੈਂਕ ਯੂ ਸੋ ਮਚ